ਨਿਹਾ ਦਰਸ਼ਕੋ ਓਪਨ ਹਾਊਸ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਹਾਜ਼ਰ ਹਾਂ ਜੀ ਇਹ ਸਾਡਾ ਹਫ਼ਤਾਵਾਰੀ ਪ੍ਰੋਗਰਾਮ ਜਿਹੜਾ ਰੀਅਲ ਸਟੇਟ ਨਾਲ ਸੰਬੰਧਿਤ ਹੁੰਦਾ ਹਰ ਹਫ਼ਤੇ ਤੁਹਾਡੇ ਹੀ ਸਾਹਮਣੇ ਪੇਸ਼ ਕਰਦੇ ਹਾਂ ਅਤੇ ਵੱਖ ਵੱਖ ਮਾਹਰ ਨੇ ਜਿਹੜੇ ਸਾਡੇ ਇਸ ਪ੍ਰੋਗਰਾਮ ਵਿੱਚ ਆਉਂਦੇ ਨੇ ਅਤੇ ਆਪਣੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਨੇ ਜਿਹੜੇ ਉਹਨਾਂ ਦਾ ਐਕਸਪੀਰੀਅੰਸ ਆ ਉਹਦੇ ਤੋਂ ਸਾਨੂੰ ਉਮੀਦ ਹੁੰਦੀ ਹੈ ਕਿ ਤੁਸੀਂ ਜ਼ਰੂਰ ਫਾਇਦਾ ਲੈਂਦੇ ਹੋਵੋਗੇ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਰਿਚੀ ਖੰਨਾ ਅਤੇ ਕਮਲ ਕੰਗ ਪਹੁੰਚੇ ਹੋਏ ਨੇ ਅਤੇ ਦੋਨਾਂ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ ਹੈ ਜੀ ਥੈਂਕ ਯੂ ਹਮੇਸ਼ਾ ਦੀ ਤਰ੍ਹਾਂ ਜਿਹੜਾ ਸਾਡਾ ਪ੍ਰੋਗਰਾਮ ਹੈ ਸ਼ੁਰੂ ਕਰ ਦਿੰਦੇ ਹਾਂ ਮਾਰਕੀਟ ਵਾਜ ਜਿਹੜਾ ਲਾਸਟ ਵੀਕ ਜਾਂ ਲਾਸਟ ਮੰਥ ਜਿਸ ਤਰ੍ਹਾਂ ਦੀ ਮਾਰਕੀਟ ਗਈ ਹੈ ਉੱਪਰ ਗਈ ਹੈ ਥੱਲੇ ਗਈ ਤੇਜ਼ ਹੋਈ ਹੌਲੀ ਹੋਈ ਜਾਂ ਕਿੱਥੇ ਸਟੇਬਲ ਚੱਲ ਰਹੀ ਹੈ ਕੀ ਹੋ ਰਿਹਾ ਮਾਰਕੀਟ ਦੇ ਵਿੱਚ ਉਹਦੇ ਬਾਰੇ ਆਪਾਂ ਉੱਥੋਂ ਹੀ ਸ਼ੁਰੂ ਕਰਾਂਗੇ ਮੈਂ ਸ਼ੁਰੂ ਕਰੂੰਗਾ ਕਮਲ ਤੋਂ ਕਮਲ ਲਾਸਟ ਵੀਕ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਲਾਸਟ ਵੀਕ ਦੀ ਮਾਰਕੀਟ ਸੀ ਲਾਸਟ ਵੀਕ ਦੀ ਮਾਰਕੀਟ ਜੀ ਹੁਣ ਸਪਟੈਂਬਰ ਦੇ ਸਕੂਲ ਸਟਾਰਟ ਹੋਣ ਤੋਂ ਬਾਅਦ ਦੀ ਮਾਰਕੀਟ ਹੈਗੀ ਹੈ ਜੀ ਪਹਿਲਾਂ ਥੋੜ੍ਹਾ ਜਿਹਾ ਇੱਕ ਵਾਰੀ ਡਰੋਪ ਆਇਆ ਸੀਗਾ ਹਲਕਾ ਜਿਹਾ 2 ਵੀਕਾਂ ਥੋੜ੍ਹਾ ਜਿਹਾ ਸਲੋ ਸੀਗਾ ਬਟ ਹੁਣ ਲਾਸਟ ਵੀਕ ਤੋਂ ਫਿਰ ਮਾਰਕੀਟ ਹੁਣ ਕਾਫੀ ਪਿਕ ਕੀਤੀ ਹੈ ਨੰਬਰ ਆਫ ਹਾਊਸਿਸ ਲਿਸਟਿੰਗਸ ਦੀ ਵੀ ਕਾਫੀ ਲਿਸਟਿੰਗਸ 'ਚ ਕਾਫੀ ਇਨਕਰੀਜ਼ ਹੋਇਆ ਜੀ ਅਤੇ ਹੁਣ ਰੀਸੈਂਟਲੀ ਲਾਸਟ ਵੀਕ ਵੀ ਇੱਕ ਦੋ ਜਗ੍ਹਾ ਜਿਵੇਂ ਆਫਰਸ ਪਈਆਂ ਨੇ ਉੱਥੇ ਵੀ ਮਲਟੀਪਲ ਆਫਰਸ ਚੱਲ ਰਹੀਆਂ ਨੇ ਸੋ ਫਾਲ ਦੀ ਮਾਰਕੀਟ ਹੈ ਫਾਲ ਦੇ ਵਿੱਚ ਸੈਲਰਸ ਨੂੰ ਹੁੰਦਾ ਹੈ ਕਿ ਜਲਦੀ ਜਲਦੀ ਘਰ ਕੱਢੀਏ ਵਿੰਟਰ ਤੋਂ ਪਹਿਲਾਂ ਕਿਉਂਕਿ ਫੁੱਲ ਪੱਤੇ ਬਹੁਤ ਵਧੀਆ ਲੁਕਸ ਵਾਈਜ਼ ਬਹੁਤ ਵਧੀਆ ਹੁੰਦਾ ਹੈ ਅਤੇ ਇਸ ਕਰਕੇ ਉਹ ਕੱਢਣਾ ਚਾਹੁੰਦੇ ਨੇ ਜਿਹਦੇ ਕਰਕੇ ਹੁਣ ਵੀ ਮਾਰਕੀਟ ਕਾਫੀ ਮਤਲਬ ਸਟਰੋਂਗ ਹੈਗੀ ਆ ਜੀ ਰਿਚੀ ਤੁਸੀਂ ਕੁਛ ਐਡ ਕਰਨਾ ਚਾਹੋ ਇਹਦੇ ਵਿੱਚ ਹਾਂਜੀ ਮਾਰਕੀਟ ਓਵਰਆਲ ਆਈ ਥਿੰਕ ਬਹੁਤ ਸਟਰੋਂਗ ਹੈ ਸਪਟੈਂਬਰ ਜਿੱਦਾਂ ਕਹਿ ਰਹੇ ਸਕੂਲ ਸਟਾਰਟ ਹੋਣ ਤੋਂ ਬਾਅਦ ਇੱਕ ਹੋਰ ਚੀਜ਼ ਦੇਖਣ ਨੂੰ ਜੋ ਮਿਲ ਰਹੀ ਹੈ ਖਾਸ ਕਰ ਛੋਟੇ ਘਰਾਂ ਵਿੱਚ ਜਿੰਨੇ ਸੈਲਰ ਹੈ ਸਾਰੇ ਬਿਡਿੰਗ ਕਰਾ ਰਹੇ ਹੈ ਆਪਾਂ ਕਿਚਨਰ ਮੈਂ ਇੱਕ ਮੇਰਾ ਕਲਾਇੰਟ ਸੀ ਆਪਾਂ ਲੈ ਕੇ ਗਏ ਉੱਥੇ 20,000 ਸਸਤਾ ਲੱਗਿਆ ਸੀ ਘਰ ਪਰ 15 ਆਫਰਸ ਉਸ ਕਰਤੇ ਪਈਆਂ ਕੰਡੀਸ਼ਨਲੀ ਵੀ ਸੋਰੀ ਫਰਮ ਸੋਲਡ ਹੋਇਆ ਰਾਈਟ ਅਵੇ ਨੈਕਸਟ ਹੋਮ ਤੇ ਗਏ ਉੱਥੇ ਵੀ ਇਹੀ ਸੀਨ ਚੱਲ ਰਿਹਾ ਬ੍ਰੈਂਪਟਨ 'ਚ ਆਪਾਂ ਦੇਖਦੇ ਹਾਂ ਇੱਥੇ ਵੀ ਇਹੀ ਸੀਨ ਚੱਲ ਰਿਹਾ ਸੋ ਜਿੰਨੇ ਕੁ ਸੈਲਰਸ ਉਹ ਇਹੀ ਚਾਹੁੰਦੇ ਕਿ ਰਾਈਟ ਅਵੇ ਸੈਲ ਹੋ ਜਾਵੇ ਤਾਂ ਕਿ ਆਪਾਂ ਮੂਵ ਅਪ ਕਰ ਜਾਈਏ ਅਤੇ ਉਹਦੇ ਨਾਲ ਆਪਣੇ ਬਾਇਰਸ ਵੀ ਇੰਨੇ ਜ਼ਿਆਦਾ ਅਗਰੈਸਿਵ ਹੈ ਕਿ ਇੱਧਰ ਨਹੀਂ ਮਿਲਿਆ ਚਲੋ ਨੈਕਸਟ ਆਫਰ ਪਾਓ ਲੱਗਦਾ ਨਹੀਂ ਇਹ ਫਾਲ ਦੇ ਮਾਰਕੀਟ ਹੈ ਲੱਗਦਾ ਕਿ ਸਪਰਿੰਗ ਸਟਾਰਟ ਹੋ ਗਿਆ ਕੀ ਬਾਤ ਹੈ ਕੀ ਬਾਤ ਹੈ ਪਰ ਜੇ ਓਵਰਆਲ ਦੇਖਿਆ ਜਾਵੇ ਤਾਂ ਹੈ ਤਾਂ ਚੰਗੀ ਗੱਲ ਹੈ ਜੀ ਇਕਨੋਮੀ ਲਈ ਹਾਂਜੀ ਜਿਸ ਤਰ੍ਹਾਂ ਹੁਣ ਆਪਣਾ ਇੰਟਰਸਟ ਰੇਟ ਦੀ ਆਪਾਂ ਪਿਛਲੇ ਜਿਹੜੇ ਇੰਟਰਸਟ ਰੇਟ ਸੀਗੇ ਨਹੀਂ ਵਧਾਏ ਗਏ ਉਹ ਜਿੱਥੇ ਹੈਗੇ ਉੱਥੇ ਹੀ ਰਹੇ ਨੇ ਅਤੇ ਤੁਹਾਨੂੰ ਕੀ ਲੱਗਦਾ ਜਿਹੜੇ ਇੰਟਰਸਟ ਰੇਟ ਆਉਣ ਵਾਲੇ ਸਮੇਂ 'ਚ ਹੈ ਕੋਈ ਉਮੀਦ ਇਹਨਾਂ ਦੇ ਵਧਣ ਦੀ ਜਿੰਨਾ ਕੁ ਇਨਫੋਰਮੇਸ਼ਨ ਆ ਰਹੀ ਹੈ ਮੀਡੀਆ ਰਾਹੀਂ ਉਹਦੇ ਨਾਲ ਤਾਂ ਨਹੀਂ ਲੱਗਦਾ ਕਿ ਵਧੇਗਾ ਨਹੀਂ ਵਧੇਗਾ ਘਟੇਗਾ ਯਾਰ ਥੋੜ੍ਹਾ ਬਹੁਤ ਘਟਣ ਦੇ ਚਾਂਸ ਹੈਗੇ ਅਤੇ ਹਾਊ ਅਬਾਊਟ ਸਟ੍ਰੈਸ ਟੈਸਟ ਕਮਲ ਉਹਦੇ ਬਾਰੇ ਕੀ ਤੁਹਾਨੂੰ ਲੱਗਦਾ ਵੀ ਉਹਦਾ ਸਟ੍ਰੈਸ ਟੈਸਟ ਹੋਰ ਥੋੜ੍ਹਾ ਈਜ਼ ਅਪ ਕਰਨਗੇ ਸਟ੍ਰੈਸ ਟੈਸਟ ਇਹਨਾਂ ਨੇ ਰੀਸੈਂਟਲੀ ਤਾਂ ਕਰ ਦਿੱਤਾ ਜੀ ਹਾਂਜੀ ਪਰ ਉਹ ਕੋਈ ਨਾ ਕੋਈ ਬਾਹਲਾ ਉਹਦਾ ਇੰਨਾ ਵੀ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਵੱਡਾ ਇੰਪੈਕਟ ਪਿਆ ਹੋਵੇ ਮਾਰਕੀਟ ਦੇ ਹਾਂਜੀ ਕਈ ਚੀਜ਼ਾਂ ਫੈਕਟਰਸ ਹੁੰਦੀਆਂ ਨੇ ਹੁਣ ਜਿਵੇਂ ਇਲੈਕਸ਼ਨਸ ਆ ਰਹੇ ਨੇ ਇਸ ਕਰਕੇ ਵੀ ਗਵਰਨਮੈਂਟ ਹਜੇ ਕਾਫੀ ਚੀਜ਼ਾਂ ਹੋਲਡ 'ਤੇ ਪਾ ਕੇ ਬੈਠੀ ਹੋਈ ਹੈ ਕਿ ਕਿਸ ਚੀਜ਼ ਨੂੰ ਆਪਾਂ ਸਟੈਪ ਕਿਹੜੇ ਸਟੈਪ ਚੱਕੇ ਜਾਣ ਅਤੇ ਕਿਹੜੇ ਨਾ ਚੱਕੇ ਜਾਣ ਹੁਣ ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਗਰੋਥ ਬਾਰੇ ਅਤੇ ਇੰਟਰਸਟ ਰੇਟ ਬਾਰੇ ਹੁਣ ਓਵਰਆਲ ਇਕਾਨਮੀ ਜਿਵੇਂ ਯੂ ਐਸ ਐਂਡ ਚਾਈਨਾ ਦੇ ਵਿੱਚ ਚੱਲ ਰਹੀ ਹੈ ਉਹਨਾਂ ਦੀ ਫਾਈਟ ਚੱਲ ਰਹੀ ਹੈ ਉਹਦੇ ਕਰਕੇ ਐਕਸਪੈਕਟਡ ਇਹ ਸੀਗਾ ਕੈਨੇਡੀਅਨ ਇਕਾਨਮੀ ਦੇ ਵਿੱਚ ਕਿ 0.6% ਦਾ ਫਾਲ ਆਏਗਾ ਓਵਰਆਲ ਹਾਊਸਿਸ ਦੇ ਵਿੱਚ ਓਵਰਆਲ ਕੈਨੇਡਾ ਦੇ ਵਿੱਚ ਬਟ ਇਹਦੇ ਵਿੱਚ ਜਿਵੇਂ ਆਪਾਂ ਲਾਸਟ ਫਿਊ ਮੰਥਸ ਦੇਖਦੇ ਹਾਂ ਜਿਹੜਾ ਸੈਕਿੰਡ ਹਾਫ ਸਟਾਰਟ ਹੋਇਆ ਸੀਗਾ ਸੈਕਿੰਡ ਹਾਫ ਦੇ ਵਿੱਚ 0.5% ਓਵਰਆਲ ਇਨਕਰੀਜ਼ ਦੇਖਣ ਨੂੰ ਮਿਲਿਆ ਓਵਰਆਲ ਪ੍ਰਾਈਸਿਸ ਦੇ ਵਿੱਚ 0.5% ਇਨਕਰੀਜ਼ ਆਇਆ ਜਿਹੜਾ ਕਿ ਐਕਸਪੈਕਟਡ ਸੀਗਾ ਉਹ 0.6% ਡਿਕਲਾਈਨ ਸੀਗਾ ਸੋ ਇਸ ਕਰਕੇ ਇਹਨਾਂ ਨੂੰ ਇੰਟਰਸਟ ਰੇਟ ਘਟਾਉਣ ਦੀ ਜਾਂ ਚੇਂਜ ਕਰਨ ਦੀ ਲੋੜ ਨਹੀਂ ਪੈ ਰਹੀ ਕਿਉਂਕਿ ਮਾਰਕੀਟ ਹਜੇ ਵੀ ਸਟਰੋਂਗ ਹੈ ਫਰਮ ਚੱਲ ਰਹੀ ਹੈ ਹਾਂਜੀ ਜਿਹੜਾ ਆਪਾਂ ਇਲੈਕਸ਼ਨ ਦੀ ਗੱਲ ਵੀ ਕਰਦੇ ਹਾਂ ਤੁਸੀਂ ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕੀਤੀ ਆ ਚਾਈਨਾ ਜਾਂ ਯੂ ਐਸ ਦੀਆਂ ਜਿਹੜੀਆਂ ਵੱਡੀਆਂ ਪਾਵਰਸ ਹੈਗੀਆਂ ਨੇ ਇੰਪੈਕਟ ਪਾਉਂਦੀਆਂ ਨੇ ਸਾਰੇ ਵਰਲਡ ਦੇ ਉੱਤੇ ਇਹ ਉਹ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਪਾਸੇ ਨੂੰ ਜਾਏਗੀ ਉਹ ਜਿਹੜੀ ਲੜਾਈ ਇਹਨਾਂ ਦੀ ਚੱਲ ਰਹੀ ਹੈ ਇਹ ਬੇਸਿਕਲ ਦੇਖਿਆ ਜਾਵੇ ਤਾਂ ਵਾਰ ਹੀ ਆ ਪਰ ਅੱਜ ਕੱਲ੍ਹ ਹੁਣ ਇਹ ਟ੍ਰੇਡ ਵਾਰ ਕਹਿ ਲਓ ਉਹਨੂੰ ਚਾਹੇ ਤੁਸੀਂ ਹੈ ਤਾਂ ਜੰਗ ਹੀ ਲੱਗੀ ਇਹਨਾਂ ਦੇ ਆਪਸ ਵਿੱਚ ਹੈਗੀ ਤਾਂ ਜੰਗ ਹੀ ਹੈ ਜੀ ਟ੍ਰੇਡ ਵਾਰ ਹੈਗੀ ਹੈ ਟ੍ਰੇਡ ਵਾਰ ਨਾਲ ਉਹਨਾਂ ਨੂੰ ਤਾਂ ਇਫੈਕਟ ਹੋ ਹੀ ਰਿਹਾ ਬਟ ਓਵਰਆਲ ਜਿਹੜੇ ਹੋਰ ਕੰਟਰੀਜ਼ ਹੈਗੇ ਨੇ ਪੂਰੇ ਵਰਲਡ ਨੂੰ ਇਫੈਕਟ ਹੋ ਰਿਹਾ ਕਿਉਂਕਿ ਵਰਲਡ ਦੀ ਕਾਫੀ ਵੱਡੀਆਂ ਇਕਾਨਮੀਜ਼ ਹੈਗੀਆਂ ਨੇ ਉਹਨਾਂ ਦੇ ਟ੍ਰੇਡ ਨਾਲ ਹੀ ਵਰਲਡ ਚੱਲ ਰਿਹਾ ਕਾਫੀ ਉਹਨਾਂ 'ਤੇ ਡਿਪੈਂਡ ਕਰਦਾ ਹੈ ਬਟ ਉਸ ਜੇ ਅਸੀਂ ਕੈਨੇਡਾ ਦੀ ਗੱਲ ਕਰੀਏ ਕੈਨੇਡਾ ਯੂ ਐਸ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ ਜੇ ਯੂ ਐਸ ਨਾਲ ਕੁਛ ਵੀ ਪ੍ਰੋਬਲਮ ਹੁੰਦੀ ਹੈ ਅਤੇ ਕੈਨੇਡਾ ਦੇ ਰਾਈਟ ਅਵੇ ਇਫੈਕਟ ਪਏਗਾ ਹੀ ਪਏਗਾ ਹੁਣ ਰਾਈਟ ਅਸੀਂ ਇਹ ਤਾਂ ਨਹੀਂ ਪ੍ਰੈਡਿਕਟ ਕਰ ਸਕਦੇ ਕਿ ਉਹਨਾਂ ਦਾ ਐਗਜੈਕਟਲੀ ਸੋਲਿਊਸ਼ਨ ਕੀ ਹੋਏਗਾ ਰਿਜ਼ਲਟ ਕੀ ਹੋਏਗਾ ਬਟ ਇਹ ਹੈ ਕਿ ਕੈਨੇਡਾ ਦੇ ਫੋਰ ਸ਼ੋਰ ਇੰਪੈਕਟ ਜ਼ਰੂਰ ਪਏਗਾ ਜਿਹਦਾ ਜੋ ਵੀ ਰਿਜ਼ਲਟ ਉਹਨਾਂ ਦਾ ਨਿਕਲਦਾ ਹਾਂਜੀ ਰਿਚੀ ਜਿਸ ਤਰ੍ਹਾਂ ਹੁਣ ਆਪਾਂ ਗੱਲ ਮਾੜੀ ਇਲੈਕਸ਼ਨ ਦੀ ਕੀਤੀ ਆ ਕਮਲ ਨੇ ਵੀ ਇਲੈਕਸ਼ਨ ਆਪਣੇ ਆ ਰਹੀਆਂ ਨੇ ਅਤੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਆਲਮੋਸਟ ਤੁਰ ਪਿਆ ਕੰਮ ਇਲੈਕਸ਼ਨ ਅਤੇ ਉਹਦਾ ਤੁਹਾਨੂੰ ਐਜ਼ ਆਫ ਨਾਓ ਜਿੰਨਾ ਕੁ ਹੁਣ ਇਲੈਕਸ਼ਨ ਵਾਲੇ ਪਾਸੇ ਧਿਆਨ ਜ਼ਿਆਦਾ ਲੱਗ ਰਿਹਾ ਉਹਦਾ ਤੁਹਾਨੂੰ ਲੱਗਦਾ ਕਿ ਮਾਰਕੀਟ 'ਤੇ ਪ੍ਰਭਾਵ ਪਏਗਾ ਜੀ ਆਉਣ ਵਾਲੇ ਮਹੀਨੇ ਦੇ ਵਿੱਚ
ਜਾਂ ਉਹ ਉਸ ਤੋਂ ਇਲੈਕਸ਼ਨ ਤੋਂ ਬਾਅਦ ਵਾਲੀ ਗੱਲ ਆਪਾਂ ਕਰਦੇ ਹਾਂ ਵੀ ਜਿਹੜੀ ਪਾਲਿਸੀਜ਼ ਨੇ ਜਾਂ ਕਿਹੜੇ ਕਿਹੜੇ ਕੀ ਵਾਅਦੇ ਹੁੰਦੇ ਨੇ ਉਹਦਾ ਮੈਂ ਤੁਹਾਨੂੰ ਆਪਾਂ ਅੱਗੇ ਚੱਲ ਕੇ ਉਹਦੇ ਡਿਸਕਸ਼ਨ ਕਰਦੇ ਹਾਂ ਪਰ ਸਿਰਫ ਜਿਹੜਾ ਕਿ ਇਲੈਕਸ਼ਨ ਦਾ ਜਿੰਨਾ ਕੰਪੇਨਿੰਗ ਹੋ ਰਹੀ ਆ ਉਹਦਾ ਕੁਛ ਇਹਦੇ ਤੇ ਇਫੈਕਟ ਹੁਣ ਲੱਗਦਾ ਵੀ ਹੋਏਗਾ ਨਹੀਂ ਏਦਾਂ ਤਾਂ ਨਹੀਂ ਡਾਇਰੈਕਟ ਕੋਈ ਇੰਪੈਕਟ ਨਹੀਂ ਹੈਗਾ ਕਿਉਂਕਿ ਦੇਖੋ ਆਪਾਂ ਸਾਰੇ ਆਪਣੇ ਜਿਵੇਂ ਕੋਈ ਆਪਾਂ ਰੀਅਲ ਸਟੇਟ ਕਰਦੇ ਹਾਂ ਕੋਈ ਲਾਇਰ ਹੈ ਸਾਰੇ ਕੰਮ ਤਾਂ ਪਹਿਲਾਂ ਚੱਲਦੇ ਹੀ ਰਹਿੰਦੇ ਆ ਜੀ ਜੀ ਤੇ ਇੱਦਾਂ ਕਰਕੇ ਸੋ ਬਾਇਰ ਹੈ ਸੈਲਰ ਹੈ ਉਹਨਾਂ ਨੇ ਤਾਂ ਘਰ ਵੇਚਣੇ ਹੋ ਕੋਈ 2 ਮਹੀਨੇ ਲਈ ਹੋਲਡ ਨਹੀਂ ਕਰ ਲੈਣਗੇ ਅਨਲੈਸ ਕਿ ਕਈ ਵਾਰ ਕੀ ਹੋਏ ਨਾ ਇਲੈਕਸ਼ਨ ਤੋਂ ਬਾਅਦ ਕੋਈ ਡਰਾਸਟਿਕ ਚੇਂਜ ਆਉਣ ਦੀ ਉਮੀਦ ਹੋਵੇ ਦੈਨ ਲੋਕੀ ਹੋਲਡ ਅਪ ਕਰਦੇ ਆ ਪਰ ਸੋ ਫਾਰ ਆਪਾਂ ਨੂੰ ਵੀ ਪਤਾ ਕਿ ਚਲੋ ਲਿਬਰਲ ਆਏ ਕੰਜ਼ਰਵੇਟਿਵ ਆਏ ਕੋਈ ਵੀ ਆਏ ਪਰ ਰੀਅਲ ਸਟੇਟ ਤੇ ਇੰਨਾ ਡਰਾਸਟਿਕ ਇੰਪੈਕਟ ਨਹੀਂ ਆਏਗਾ ਤੇ ਜਿੱਦਾਂ ਚੱਲ ਰਿਹਾ ਠੀਕ ਹੈ ਹਾਂ ਕਈ ਗਵਰਨਮੈਂਟਸ ਹੈ ਜਿਹੜੀਆਂ ਥੋੜ੍ਹਾ ਉਹਨਾਂ ਦੀ ਪੋਲਿਸੀਜ਼ ਡਿਫਰੈਂਟ ਹੈ ਉਹਦੇ ਨਾਲ ਲੌਂਗ ਟਰਮ ਵਿੱਚ ਇਫੈਕਟ ਆ ਸਕਦਾ ਨੋਟ ਇਮੀਡੀਏਟ ਇਫੈਕਟ ਆਏਗਾ ਹਾਂਜੀ ਤੁਸੀਂ ਕਮਲ ਕੀ ਕਹਿਣਾ ਚਾਹੋਗੇ ਇਲੈਕਸ਼ਨ ਦੀ ਤੁਸੀਂ ਗੱਲ ਛੇੜੀ ਸੀ ਤੇ ਆਪਾਂ ਇਲੈਕਸ਼ਨ ਦੇ ਜਿਹੜੇ ਪਾਲਿਸੀ ਜਾਂ ਕੁਛ ਤੁਹਾਨੂੰ ਲੱਗਦਾ ਕਿ ਕੁਛ ਹਾਊਸਿੰਗ ਲਈ ਜਾਂ ਆਮ ਜਿਹੜੇ ਅਫੋਰਡੇਬਿਲਟੀ ਲਈ ਕੁਛ ਜਿਹੜੇ ਹੁਣ ਕੋਈ ਵੀ ਕੈਂਡੀਡੇਟ ਆ ਉਹ ਕੁਛ ਕਰ ਰਹੇ ਨੇ ਜਾਂ ਉਹਨਾਂ ਦਾ ਕੰਪੇਨਿੰਗ ਦੇ ਵਿੱਚ ਉਹਨਾਂ ਦੇ ਮੈਨੀਫੈਸਟੋ ਵਿੱਚ ਕੁਛ ਆ ਰਿਹਾ ਇੱਦਾਂ ਦਾ ਤੁਹਾਨੂੰ ਸੁਣਨ ਨੂੰ ਦੇਖਿਆ ਤੁਸੀਂ ਨਹੀਂ ਬਿਲਕੁਲ ਰਾਈਟ ਅਵੇ ਜਿਵੇਂ ਰਿਚੀ ਬਾਈ ਨੇ ਕਿਹਾ ਰਾਈਟ ਅਵੇ ਦਾ ਇਫੈਕਟ ਨਜ਼ਰ ਨਹੀਂ ਆ ਰਿਹਾ ਕਿਉਂਕਿ ਪਾਲਿਸੀਜ਼ ਦੇ ਵਿੱਚ ਰੀਅਲ ਇਸਟੇਟ ਮਾਰਕੀਟ ਦੇ ਵਿੱਚ ਕਿਉਂਕਿ ਮਾਰਕੀਟ ਸਟਰੋਂਗ ਚੱਲ ਰਹੀ ਹੈ ਜਿਹੜਾ ਐਕਸਪੈਕਟਡ ਸੀਗਾ ਉਹਦੇ ਨਾਲੋਂ ਬੈਟਰ ਚੱਲ ਰਹੀ ਹੈ ਸੋ ਰਾਈਟ ਅਵੇ ਇਹਦੇ ਵਿੱਚ ਕੈਂਪੇਨ ਦੇ ਵਿੱਚ ਬਹੁਤ ਜ਼ਿਆਦਾ ਉਹ ਕੁਛ ਵੀ ਨਹੀਂ ਕਰਨਾ ਚਾਹ ਰਹੇ ਕਿ ਰੀਅਲ ਇਸਟੇਟ ਇਕਾਨਮੀ ਦੇ ਵਿੱਚ ਚੇਂਜਸ ਕਰਨਾ ਚਾਹੁੰਦੇ ਨੇ ਲੇਕਿਨ ਫਿਰ ਵੀ ਥੋੜ੍ਹਾ ਬਹੁਤ ਚੇਂਜਸ ਦੇਖਣ ਨੂੰ ਮਿਲ ਸਕਦੇ ਨੇ ਕਿਉਂਕਿ ਜਿਹੜੇ ਬਾਇਰਸ ਐਂਡ ਸੈਲਰਸ ਹੈਗੇ ਨੇ ਉਹ ਵੀ ਵੇਟ ਕਰਦੇ ਨੇ ਕਿ ਇਲੈਕਸ਼ਨਸ ਹੋ ਜਾਣ ਫਿਰ ਅਸੀਂ ਦੇਖੀਏ ਕਿ ਕੀ ਇਫੈਕਟ ਪੈਂਦਾ ਇਲੈਕਸ਼ਨਸ ਦਾ ਉਸ ਤੋਂ ਬਾਅਦ ਅਸੀਂ ਕਲੋਜ਼ ਕਰਾਂਗੇ ਘਰ ਨੂੰ ਜਾਂ ਵੇਚਾਂਗੇ ਜਾਂ ਬਾਏ ਕਰਾਂਗੇ ਬਟ ਜੇ ਅਸੀਂ ਇਹ ਮੰਨ ਕੇ ਚੱਲੀਏ ਕਿ ਬਾਇਰਸ ਐਂਡ ਸੈਲਰਸ ਹੋਲਡ ਪਾ ਰਹੇ ਨੇ ਉਸ ਤੋਂ ਇਲਾਵਾ ਵੀ ਫਿਰ ਵੀ ਜਿਹੜੀ ਵਾਲਿਊਮ ਹੈਗੀ ਹੈ ਮਾਰਕੀਟ ਦੇ ਵਿੱਚ ਉਹ ਆਲਰੇਡੀ ਕਾਫੀ ਜ਼ਿਆਦਾ ਹੈ ਸੋ ਜੇ ਵਾਲਿਊਮ ਆਲਰੇਡੀ ਇਲੈਕਸ਼ਨਸ ਤੋਂ ਪਹਿਲਾਂ ਜਸਟ ਪਹਿਲਾਂ ਵੀ ਕਾਫੀ ਜ਼ਿਆਦਾ ਹੈ ਔਰ ਮਾਰਕੀਟ ਕੋਂਸਟੈਂਟ ਚੱਲ ਰਹੀ ਹੈ ਸੋ ਆਲਰੇਡੀ ਜਿਹੜੀ 2016 ਦੇ ਵਿੱਚ ਜਿਹੜੀ ਮਾਰਕੀਟ ਇੰਨੀ ਜ਼ਿਆਦਾ ਉੱਪਰ ਗਈ ਸੀ ਔਰ ਉਹਨੂੰ ਗਵਰਨਮੈਂਟ ਨੇ ਕੰਟਰੋਲ ਕਰ ਲਿਆ ਸੀਗਾ ਐਂਡ ਰੀਸੈਂਟਲੀ ਜਿਵੇਂ ਅਸੀਂ ਦੇਖੀਏ ਕਿ 4 ਚੇਂਜਸ ਹੋਏ ਸੀਗੇ ਛੋਟੇ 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 ਜਿਹੜੇ 4 ਚੇਂਜਸ ਹੋਏ ਸੀਗੇ ਇੰਟਰਸਟ ਰੇਟ ਐਂਡ ਜਿਹੜੇ ਮੋਰਗੇਜ ਰੈਸ ਜੇ ਉਹ ਸਾਰਿਆਂ ਨੇ ਮਾਰਕੀਟ ਨੂੰ ਕੰਟਰੋਲ ਕਰ ਲਿਆ ਐਂਡ ਮਾਰਕੀਟ ਹੁਣ ਇਸ ਵੇਲੇ ਸਮੂਥ ਚੱਲ ਰਹੀ ਹੈ ਸੋ ਹੋਪਫੁਲੀ ਮਾਰਕੀਟ ਅੱਗੇ ਵੀ ਸਮੂਥ ਚੱਲੇਗੀ ਔਰ ਇਲੈਕਸ਼ਨਸ ਦਾ ਜ਼ਿਆਦਾ ਲਾਈਕ ਨੈਗੇਟਿਵ ਇੰਪੈਕਟ ਨਾ ਪਵੇ ਪੋਜ਼ਿਟਿਵ ਹੁੰਦਾ ਹੈ ਵੈਰੀ ਗੁੱਡ ਉਹ ਯਾ ਪੋਜ਼ਿਟਿਵ ਹੋਵੇ ਤਾਂ ਉਹ ਤਾਂ ਚੰਗੀ ਗੱਲ ਆ ਹਾਂਜੀ ਇੱਕ ਡਾਇਰੈਕਟ ਕੋਰਿਲੇਸ਼ਨ ਹੈ ਦੇਖੋ ਇਮੀਗ੍ਰੇਸ਼ਨ ਦਾ ਅਤੇ ਰੀਅਲ ਇਸਟੇਟ ਦਾ ਜੀ ਜਿਵੇਂ ਜਿਵੇਂ ਇਮੀਗ੍ਰੇਸ਼ਨ ਵੱਧਦੀ ਹੈ ਟੈਂਪਰੇਰੀ ਬੰਦਾ ਇੱਥੇ ਪਰਮਾਨੈਂਟ ਹੁੰਦਾ ਉਹਦੇ ਨਾਲ ਰੀਅਲ ਇਸਟੇਟ 'ਤੇ ਬਹੁਤ ਅੱਛਾ ਇੰਪੈਕਟ ਆਉਂਦਾ ਸੋ ਕੰਪੇਅਰਡ ਆਪਾਂ ਯੂ ਐਸ ਦੀ ਗੱਲ ਕਰੀਏ ਇਨਵੈਸਟਰਸ ਹਰ ਜਗ੍ਹਾ 'ਤੇ ਹੁੰਦੇ ਆ ਮਗਰ ਜਿਹੜੇ ਕੈਨੇਡੀਅਨ ਇਨਵੈਸਟਰਸ ਆ ਸਾਰਿਆਂ ਦਾ ਐਂਡ ਗੋਲ ਇਹੀ ਹੁੰਦਾ ਕਿ ਆਪਾਂ ਇਮੀਗ੍ਰੈਂਟ ਹੋਣਾ ਇੱਥੇ ਉਹਦੇ ਨਾਲ ਰੀਅਲ ਇਸਟੇਟ ਵੱਧਦੀ ਹੈ ਅਤੇ ਜਿੰਨੇ ਬੰਦੇ ਇੱਥੇ ਆਏ ਆ ਈਵਨ ਕੋਈ ਵਰਕ ਪਰਮਿਟ 'ਤੇ ਆ ਕੋਈ ਸਟੂਡੈਂਟ ਹੈ ਡਾਊਨ ਦਾ ਰੋਡ ਸਭ ਨੂੰ ਪਤਾ ਕਿ ਇਸ ਦਿਨ ਆਪਾਂ ਪਰਮਾਨੈਂਟ ਹੋਣਾ ਅਤੇ ਇਹ ਸਾਡਾ ਟਾਈਮਲਾਈਨ ਹੈ ਰੀਅਲ ਇਸਟੇਟ ਲੈਣ ਦੀ ਉਸ ਟਾਈਮ ਗਵਰਨਮੈਂਟ ਦੀ ਕੋਈ ਪਾਲਿਸੀ ਡਿਫਰੈਂਟ ਵੀ ਹੋਏਗੀ ਫਿਰ ਵੀ ਉਹਨਾਂ ਦਾ ਜਿਹੜਾ ਗੋਲ ਹੈ ਉਹ ਚੇਂਜ ਨਹੀਂ ਹੋਣਾ ਉਹ ਚੇਂਜ ਨਹੀਂ ਹੋਣਾ ਹਾਂਜੀ ਪਰ ਇਹਦੇ ਵਿੱਚ ਜਿਹੜਾ ਤੁਸੀਂ ਹੁਣ ਗੱਲ ਕੀਤੀ ਆ ਵੀ ਇਹ ਸਿੱਧਾ ਇੰਪੈਕਟ ਆ ਇਮੀਗ੍ਰੇਸ਼ਨ ਦਾ ਅਤੇ ਰੀਅਲ ਇਸਟੇਟ ਦਾ ਇੱਕ ਦੂਜੇ ਦੇ ਪੂਰਕ ਚੱਲਦੇ ਆ ਪਰ ਇਹ ਹੋ ਸਕਦਾ ਕਿ ਜਿਹੜੇ ਆਉਣ ਵਾਲੀ ਜਿਹੜੀ ਵੀ ਸਰਕਾਰ ਆਉਂਦੀ ਹੈ ਜੇ ਕੋਈ ਮਤਲਬ ਲਿਬਰਲ ਹੁੰਦੀ ਜਾਂ ਕੰਜ਼ਰਵੇਟਿਵ ਜਾਂ NDP ਕੋਈ ਵੀ ਸਰਕਾਰ ਬਣਦੀ ਹੈ ਇੱਥੇ ਅਤੇ ਉਹਨਾਂ ਦੀ ਫੋਰਨ ਪਾਲਿਸੀ 'ਤੇ ਡਿਪੈਂਡ ਜ਼ਰੂਰ ਕਰੂਗੀ ਚੀਜ਼ ਹਾਂਜੀ ਉਹ ਚੀਜ਼ ਤਾਂ ਮੇਰੇ ਹਿਸਾਬ ਨਾਲ ਇੰਪੈਕਟ ਪਾਊਗੀ ਨਾ ਇੱਥੇ ਕਿਉਂਕਿ ਜਿਸ ਤਰ੍ਹਾਂ ਹੁਣ ਪਿੱਛੇ ਜਿੰਨੇ ਸਟੂਡੈਂਟਸ ਨੇ ਉਹ ਮਤਲਬ ਉਹਨਾਂ ਦਾ ਹੋਰ ਹਿਸਾਬ ਦਾ ਕ੍ਰਾਈਟੀਰੀਆ ਵਿੱਚ ਆ ਰਹੇ ਨੇ ਪੇਰੈਂਟਸ ਅਲੱਗ ਆ ਰਹੇ ਨੇ ਪਰ ਜੇ ਉਹਨੂੰ ਕੋਈ ਥੋੜ੍ਹਾ ਬਹੁਤ ਚੇਂਜ ਕਰਦੇ ਨੇ ਜਾਂ ਟਾਈਟ ਕਰਦੇ ਨੇ ਜਾਂ ਕੁਛ ਹੋਰ ਕਰਦੇ ਨੇ ਫਿਰ ਮੈਨੂੰ ਲੱਗਦਾ ਕਿ ਇਸ ਮਾਰਕੀਟ 'ਤੇ ਕਾਫੀ ਇਫੈਕਟ ਪੈ ਦੇਣਗੇ ਅਸਰ ਹੈਗੇ ਆ ਹਾਂਜੀ ਜਿਹੜੀ ਬੂਮ ਕਰ ਰਹੀ ਹੈ ਨਾ ਉਹ ਥੋੜ੍ਹੀ ਸਲੋ ਹੋ ਜਾਏਗੀ ਕਿਉਂਕਿ ਐਜ਼ ਏ ਬੂਮਿੰਗ ਸਟੇਜ ਚੱਲ ਰਹੀ ਹੈ ਓਕੇ ਡਿਮਾਂਡ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਕਿ ਇਹਨੂੰ ਕਵਰ ਅਪ ਕਰਦਿਆਂ ਵੀ ਕਾਫੀ ਟਾਈਮ ਲੱਗ ਜਾਣਾ ਕਿੰਨੇ ਸਾਲ ਲੱਗ ਜਾਣਗੇ ਜਿਸ ਡਿਮਾਂਡ ਨੂੰ ਜਸਟੀਫਾਈ ਕਰਨ ਵਿੱਚ ਅਤੇ ਆਪਾਂ ਟ੍ਰੈਂਡ ਉੱਪਰ ਹੀ ਜਾ ਰਿਹਾ ਥੱਲੇ ਆਉਣ ਦੇ ਕੋਈ ਚਾਂਸ ਸਾਨੂੰ ਨਹੀਂ ਦਿਖਦੇ ਠੀਕ ਹੈ ਜੀ ਜਿਸ ਤਰ੍ਹਾਂ ਕਿ ਹੁਣ ਮਾਰਕੀਟ 'ਚ ਹੈਗਾ ਵੀ ਕਿ ਸ਼ਾਇਦ ਕਰੈਕਸ਼ਨ ਪੀਰੀਅਡ ਆ ਜਿਹੜਾ ਕਈ ਕਹਿੰਦੇ ਕਰੈਕਸ਼ਨ ਪੀਰੀਅਡ ਚੱਲ ਰਿਹਾ ਜਾਂ ਇੱਕ ਪਾਸੇ ਕਹਿ ਰਹੇ ਕਰੈਕਸ਼ਨ ਪੀਰੀਅਡ ਆਪਾਂ ਜਸਟ ਪਹੁੰਚ ਹੀ ਰਹੇ ਹਾਂ ਕਰੈਕਸ਼ਨ ਪੀਰੀਅਡ ਆ ਰਿਹਾ ਅਤੇ ਇਹਦੇ ਬਾਰੇ ਕਮਲ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਜਸਟ ਰਿਊਮਰ ਆ ਕਿ ਜਾਂ ਕੋਈ ਇਹਦੇ ਵਿੱਚ ਕੋਈ ਸੱਚਾਈ ਹੈ ਨਹੀਂ ਗੱਲਾਂ ਜ਼ਰੂਰ ਚੱਲ ਰਹੀਆਂ ਨੇ ਬਟ 100% ਅਸੀਂ ਕੌਨਫੀਡੈਂਸ ਨਾਲ ਨਹੀਂ ਕਹਿ ਸਕਦੇ ਕਿ ਕਰੈਕਸ਼ਨ ਪੀਰੀਅਡ ਹੈਗਾ ਕਿ ਨਹੀਂ ਹੈਗਾ ਬਟ ਜਿਹੜੇ ਸਾਈਨਸ ਹੈਗੇ ਨੇ ਅਸੀਂ ਉਹਦੇ 'ਤੇ ਗੱਲ ਕਰ ਸਕਦੇ ਹਾਂ ਕਿ ਉਹ ਕਿਉਂ ਹੋ ਰਿਹਾ ਔਰ ਲੋਕਾਂ ਨੂੰ ਇੱਦਾਂ ਕਿਉਂ ਲੱਗ ਰਿਹਾ ਜਿਵੇਂ ਹੁਣ ਅਸੀਂ ਦੇਖ ਰਹੇ ਸੀ ਕਿ 2008 ਤੋਂ ਬਾਅਦ ਜਦੋਂ ਮਾਰਕੀਟ ਉੱਪਰ ਆਉਣੀ ਸਟਾਰਟ ਹੋਈ ਹੈ ਰਿਸੈਸ਼ਨ ਆਇਆ ਸੀਗਾ ਰਿਸੈਸ਼ਨ ਤੋਂ ਬਾਅਦ ਐਕਸਪੈਕਟਡ ਇਹ ਸੀਗਾ ਕੈਨੇਡੀਅਨ ਇਕਾਨਮੀ 'ਤੇ ਇਫੈਕਟ ਪਏਗਾ ਬਟ ਕੈਨੇਡੀਅਨ ਇਕਾਨਮੀ 'ਤੇ ਕੋਈ ਵੀ ਇਫੈਕਟ ਨਹੀਂ ਪਿਆ ਸੀਗਾ ਥੋੜ੍ਹਾ ਫਰਕ ਪਿਆ ਸੀਗਾ ਬਟ ਨੇ ਰਿਕਵਰ ਬਹੁਤ ਛੇਤੀ ਕਰ ਲਿਆ ਸੀਗਾ ਜੇ ਅਸੀਂ ਰੀਅਲ ਇਸਟੇਟ ਦੀ ਗੱਲ ਕਰੀਏ
ਜਿਵੇਂ 2% ਇਨਕਰੀਜ਼ ਹੁੰਦਾ ਆ ਐਵਰੇਜ ਜੇ ਆਪਾਂ ਦੇਖੀਏ ਪਹਿਲਾਂ ਹੁੰਦਾ ਸੀਗਾ ਬਟ ਉਸ ਤੋਂ ਬਾਅਦ ਜੇ 2008 ਤੋਂ ਲੈ ਕੇ 16-17 ਤੱਕ ਜਦੋਂ ਇੱਕਦਮ ਬੂਮ ਆਇਆ ਸੀਗਾ ਆਲਮੋਸਟ 8-10% ਪਰ ਈਅਰ ਦੇ ਹਿਸਾਬ ਨਾਲ ਮਾਰਕੀਟ ਪ੍ਰਾਈਸ ਵੱਧ ਰਿਹਾ ਸੀ ਬਿਲਕੁਲ ਸੋ ਉਹ ਜਿਹੜਾ ਗਰੋਥ ਹੋਇਆ ਉਹ ਸਾਰਾ ਇਮੀਗ੍ਰੇਸ਼ਨ ਕਰਕੇ ਹੀ ਹੋਇਆ ਜਿਵੇਂ ਰਿਚੀ ਭਾਜੀ ਕਹਿ ਰਹੇ ਸੀਗੇ 2008 ਦੇ ਟਾਈਮ ਹੀ ਸੀਗਾ ਜਦੋਂ ਇਮੀਗ੍ਰੇਸ਼ਨ ਕਾਫੀ ਜ਼ਿਆਦਾ ਹੋਈ ਹੈ ਸਟੂਡੈਂਟਸ ਦਾ ਬਹੁਤ ਜ਼ਿਆਦਾ ਉਹਨਾਂ ਨੇ ਆਏ ਹੁਣ ਜਿਹੜੇ ਓਵਰ ਦ ਈਅਰਸ 4-5 ਸਾਲ ਬਾਅਦ ਜਦੋਂ ਉਹ ਪੱਕੇ ਹੋ ਗਏ ਉਹਨਾਂ ਦਾ ਘਰ ਲੈਣ ਦਾ ਟਾਈਮ ਆਇਆ ਤਾਂ ਉਹ ਟਾਈਮ ਸੀਗਾ 2006-17-18 ਦਾ ਟਾਈਮ ਤੇ ਉਸ ਵੇਲੇ ਜਦੋਂ ਉਹ ਇਮੀਗ੍ਰੇਸ਼ਨ ਇੰਨੀ ਜ਼ਿਆਦਾ ਟਾਈਮ ਤੇ ਹੋ ਗਈ ਇੰਨੀ ਜ਼ਿਆਦਾ ਹੋ ਗਈ ਸੀ ਕਿ ਬਾਇਰਸ ਬਹੁਤ ਜ਼ਿਆਦਾ ਆ ਗਏ ਮਾਰਕੀਟ ਦੇ ਵਿੱਚ ਤੇ ਇਸ ਕਰਕੇ ਬੋਲੀਆਂ ਵਗੈਰਾ ਲੱਗੀਆਂ ਤੇ ਇਸ ਕਰਕੇ ਜਿਹੜਾ ਹੁਣ ਵੀ ਲੱਗ ਰਹੀਆਂ ਨੇ ਸਾਲ ਤਾਂ ਇਹ ਚੀਜ਼ ਸਲੋ ਹੋਣ ਵਾਲੀ ਨਹੀਂ ਹੈਗੀ ਨਹੀਂ ਜੇ ਇਮੀਗ੍ਰੇਸ਼ਨ ਦੀ ਪਾਲਿਸੀ ਅੱਜ ਵੀ ਚੇਂਜ ਹੁੰਦੀ ਹੈ ਫਿਰ ਵੀ ਮਿਨੀਮਮ ਅਸੀਂ ਮੰਨ ਕੇ ਚੱਲੀਏ ਤੇ 3-4 ਸਾਲ ਤਾਂ ਫੋਰ ਸ਼ੋਰ ਹੈਗੇ ਨੇ ਕਿ ਜੇ ਕੋਈ ਵੀ ਇਫੈਕਟ ਦੇਖਣ ਨੂੰ ਮਿਲੂਗਾ ਜਾਂ ਸਲੋ ਡਾਊਨ ਦੇਖਣ ਨੂੰ ਮਿਲੂਗਾ ਜੇ ਇਫੈਕਟ ਹੁੰਦਾ ਵੀ ਹੈ ਜੇ ਰਿਸੈਸ਼ਨ ਆਉਂਦਾ ਵੀ ਹੈ ਸੋ ਕੈਨੇਡੀਅਨ ਇਕਾਨਮੀ US ਵਾਂਗ ਇੰਨੀ ਵੱਡੀ ਨਹੀਂ ਹੈਗੀ ਤੇ ਇਹਦੇ 'ਚ ਇਫੈਕਟ ਜਿੰਨਾ ਇਹਨਾਂ ਨੇ ਕੰਟਰੋਲ ਕੀਤਾ ਹੋਇਆ ਉਹਦੇ ਅਕੋਰਡਿੰਗਲੀ ਦੇਖੀਏ ਤੇ ਕਾਫੀ ਪਰਸੈਂਟੇਜ ਵਾਈਜ਼ ਦੇਖੀਏ ਕਾਫੀ ਘੱਟ ਇਫੈਕਟ ਪਏਗਾ ਐਂਡ ਬਹੁਤ ਛੇਤੀ ਰਿਕਵਰ ਵੀ ਕਰਨ ਦੇ ਚਾਂਸਸ ਹੁੰਦੇ ਨੇ ਜੀ ਤੁਸੀਂ ਰਿਚੀ ਕਰੈਕਸ਼ਨ ਪੀਰੀਅਡ ਬਾਰੇ ਕੀ ਕਹਿਣਾ ਚਾਹੋਗੇ ਐਕਚੁਅਲੀ ਇੱਕ ਹੋਰ ਪੁਆਇੰਟ ਯਾਦ ਆ ਰਿਹਾ ਸੀ ਕਿ 2009 ਦੀ ਗੱਲ ਕਰ ਰਹੇ ਉਸ ਟਾਈਮ ਤੇ ਆਪਾਂ ਅਗਰ ਦੇਖੀਏ US ਤੇ ਬਹੁਤ ਜ਼ਿਆਦਾ ਇਫੈਕਟ ਪਿਆ ਸੀ ਉੱਥੇ ਸਭ ਪ੍ਰਾਈਮ ਮੋਰਗੇਜਿਸ ਵਗੈਰਾ ਕਾਫੀ ਛਿਗੀਆਂ ਅਤੇ ਉਹ ਇੱਕਦਮ ਕੋਲੈਪਸ ਕਰ ਗਿਆ ਮਗਰ ਸੇਮ ਟਾਈਮ ਕੈਨੇਡਾ ਵਿੱਚ ਇਫੈਕਟ ਨਹੀਂ ਪਿਆ ਸੀ ਉਹਦੇ ਕਾਫੀ ਕਾਰਨ ਸੀ ਕੈਨੇਡੀਅਨ ਗਵਰਨਮੈਂਟ ਬੈਂਕਸ ਕਾਫੀ ਕੰਟਰੋਲ ਤਰੀਕੇ ਨਾਲ ਚੱਲਦੇ ਆ ਜਿੱਦਾਂ ਬੰਦੇ ਨੂੰ ਕੁਆਲੀਫਾਈ ਕਰਦਾ ਈਵਨ ਆਪਾਂ ਹੁਣ ਵੀ ਦੇਖ ਰਹੇ ਹਾਂ ਕੁਆਲੀਫਿਕੇਸ਼ਨ ਉੱਤੋਂ ਲੈ ਕੇ ਹੁਣ ਤੱਕ ਹੋਰ ਟਾਈਟ ਹੋ ਗਈ ਹੈ ਤੇ ਜਿਹੜਾ ਰਿਸੈਸ਼ਨ ਆਉਂਦਾ ਉਹ ਤਦੇ ਆਉਂਦਾ ਜਦ ਕੋਈ ਚੀਜ਼ ਆਊਟ ਆਫ ਕੰਟਰੋਲ ਹੁੰਦੀ ਹੈ ਰਾਈਟ ਨਾਓ ਸਾਰਾ ਕੁਝ ਬੈਂਕਸ ਦੇ ਕੰਟਰੋਲ 'ਚ ਹੈ ਗਵਰਨਮੈਂਟ ਦੇ ਕੰਟਰੋਲ 'ਚ ਹੈ ਸੋ ਟੂ ਮੀ ਮੈਨੂੰ ਨਹੀਂ ਲੱਗਦਾ ਕਿ ਕੋਈ ਰਿਸੈਸ਼ਨ ਦੇ ਚਾਂਸ ਹੈਗੇ ਹੈ ਕਰੈਕਸ਼ਨ 2-3% ਉੱਪਰ ਥੱਲੇ ਹੋ ਜਾਂਦੀ ਹੈ ਕੋਈ ਵੀ ਫੈਕਟਰ ਹੋ ਸਕਦਾ ਮਗਰ ਰਿਸੈਸ਼ਨ ਹੁੰਦਾ ਜੋ ਬਹੁਤ ਹਾਈ ਜਾ ਕੇ ਆਪਾਂ ਲਵਾਉਣਾ ਹੈ ਉਹ ਮੈਨੂੰ ਨਹੀਂ ਦਿਖ ਰਿਹਾ ਨੀਅਰ ਫਿਊਚਰ ਨਹੀਂ ਦਿਖ ਰਿਹਾ ਚਲੋ ਜੀ ਆਪਾਂ ਇਹ ਉਮੀਦ ਕਰਦੇ ਹਾਂ ਕਿ ਉਹ ਕਰੈਕਸ਼ਨ ਬੇਸ਼ੱਕ ਹੋਣੀ ਆ ਉਹ ਕਰੈਕਸ਼ਨ ਹੋਣੀ ਵੀ ਚਾਹੀਦੀ ਹੁੰਦੀ ਹੈ ਮਾਰਕੀਟ ਦੀ ਪਰ ਰਿਸੈਸ਼ਨ ਨੂੰ ਆਪਾਂ ਹਿੱਟ ਨਾ ਕਰੀਏ ਹਾਂਜੀ ਕਮਲ ਆਪਣੀ ਲਿਸਟਿੰਗ ਸਾਂਝੀਆਂ ਕਰੋ ਹਾਂਜੀ ਮੇਰੀ ਪਹਿਲੀ ਲਿਸਟਿੰਗ ਹੈ ਜੀ ਬ੍ਰੈਂਪਟਨ ਦੀ ਸੈਮੀ ਡਿਟੈਚ ਘਰ ਹੈਗਾ ਹਾਂਜੀ ਵੈਨਕਰਕ ਐਂਡ ਸੈਂਡਲਵੁੱਡ ਇੰਟਰਸੈਕਸ਼ਨ ਤੇ ਜੀ 3 ਬੈਡਰੂਮ ਹਾਊਸ ਹੈ ਤੇ 3 ਵਾਸ਼ਰੂਮ ਨੇ ਇਹਦੇ ਵਿੱਚ ਤੇ ਟੋਟਲ 3 ਪਾਰਕਿੰਗ ਸਪੋਟਸ ਹੈਗੇ ਨੇ ਤੇ ਕਾਫੀ ਵਧੀਆ ਕੰਮ ਕਰਾਇਆ ਹੋਇਆ ਸਾਰਾ ਕੁਝ ਕੀਤਾ ਹੋਇਆ ਰੈਡੀ ਟੂ ਮੂਵ ਇਨ ਘਰ ਹੈਗਾ ਠੀਕ ਹੈ ਜੀ ਪ੍ਰਾਈਵੇਟ ਡੈਕ ਪਿੱਛੇ ਪ੍ਰੋਪਰ ਹੋਇਆ ਕਾਫੀ ਸੋਹਣਾ ਲੈਂਡਸਕੇਪਿੰਗ ਕਾਫੀ ਅੱਛੀ ਕੀਤੀ ਹੋਈ ਹੈ ਸੋ ਇਹਦਾ ਪ੍ਰਾਈਸ ਹੈਗਾ ਜੀ 639,900 ਕਿਆ ਬਾਤ ਹਾਂਜੀ ਅਗਲੀ ਲਿਸਟਿੰਗ ਹੈਗੀ ਹੈ ਜੀ ਬ੍ਰੈਂਪਟਨ ਤੋਂ ਡਿਟੈਚ ਘਰ ਹੈਗਾ ਕ੍ਰੈਡਿਟ ਵਿਊ ਐਂਡ ਐਲਿਸਬਰੀ ਤੇ ਰੋਡ ਤੇ 4 ਬੈਡਰੂਮ ਘਰ ਹੈਗਾ 3 ਵਾਸ਼ਰੂਮਸ ਹੈਗੇ ਨੇ ਇਹਦੇ ਵਿੱਚ ਅਤੇ ਜ਼ਿਆਦਾ ਪੁਰਾਣਾ ਘਰ ਨਹੀਂ ਹੈਗਾ ਨਵਾਂ ਘਰ ਹੈ ਅਤੇ ਪਾਰਕਿੰਗ ਸਪੋਟਸ ਇਹਦੇ ਵਿੱਚ ਹੈਗੇ ਨੇ 6 ਪਾਰਕਿੰਗ ਸਪੋਟਸ ਨੇ ਜੀ ਹਾਂਜੀ ਅਤੇ ਡਬਲ ਡੋਰ ਐਂਟਰੀ ਹੈ ਕਾਫੀ ਜ਼ਿਆਦਾ ਅਪਗ੍ਰੇਡਸ ਕੀਤੇ ਹੋਏ ਨੇ ਇਹਦੇ ਵਿੱਚ ਅਤੇ ਪੂਰੇ ਹਾਰਡਵੁੱਡ ਫਲੋਰਸ ਹੈਗੇ ਨੇ ਸਾਰਾ ਕੁਝ ਰੈਡੀ ਆ ਲੈਂਡਸਕੇਪ ਕਾਫੀ ਵਧੀਆ ਕੀਤੀ ਹੋਈ ਹੈ ਅਤੇ ਇਹਦੇ ਵਿੱਚ ਇਹਦੇ ਆਲੇ ਦੁਆਲੇ ਕੋਈ ਸਾਈਡ ਵਾਕ ਨਹੀਂ ਹੈਗੀ ਸੋ ਸਨੋ ਕਲੀਅਰ ਕਰਨ ਦੀ ਵੀ ਲੋੜ ਨਹੀਂ ਹੈਗੀ ਅਤੇ ਇਹਦੇ ਪ੍ਰਾਈਸ ਹੈਗਾ ਜੀ 915,000 ਲਾਸਟ ਲਿਸਟਿੰਗ ਵੀ ਬ੍ਰੈਂਪਟਨ ਤੋਂ ਹੈ ਡਿਟੈਚ ਘਰ ਹੈਗਾ ਮੈਕਲੋਗਲਿਨ ਐਂਡ ਮੇਫੀਲਡ ਤੇ 4 ਬੈਡਰੂਮ ਘਰ ਹੈਗਾ 5 ਵਾਸ਼ਰੂਮਸ ਨੇ ਸਾਰੇ ਆਲ ਟੁਗੈਦਰ ਐਂਡ ਇਹਦੇ ਵਿੱਚ 2 ਬੈਡਰੂਮ ਦੀ ਬੇਸਮੈਂਟ ਬਣੀ ਹੋਈ ਆ 2500-3000 ਸਕੁਏਅਰ ਫੀਟ ਘਰ ਹੈ ਅਤੇ 6 ਪਾਰਕਿੰਗ ਸਪੋਟਸ ਹੈਗੀਆਂ ਨੇ ਅਤੇ ਇਹਦੀ ਇੱਕ ਮੇਨ ਫੀਚਰ ਹੈਗਾ ਵਧੀਆ ਫੀਚਰ ਹੈਗਾ ਕਿ ਇਹਦੇ 'ਚ 2 ਮਾਸਟਰ ਬੈਡਰੂਮਸ ਹੈਗੇ ਨੇ ਓਕੇ ਹਾਂਜੀ ਅਤੇ ਉਸ ਤੋਂ ਇਲਾਵਾ ਫਿਨਿਸ਼ ਬੇਸਮੈਂਟ ਹੈ ਜੀ ਸੈਪਰੇਟ ਲਾਂਡਰੀ ਹੈ ਬੇਸਮੈਂਟ ਵਾਸਤੇ ਅਤੇ ਇਹਦਾ ਪ੍ਰਾਈਸ ਹੈਗਾ ਜੀ 969,000 ਜੀ ਅਤੇ ਇਹਦੀ ਪੁਜੈਸ਼ਨ ਕਦੋਂ ਹੋ ਸਕਦੀ ਹੈ ਪੁਜੈਸ਼ਨ ਇਹਦੀ ਫਲੈਕਸੀਬਲ ਹੈ ਜੀ ਓਕੇ ਫਲੈਕਸੀਬਲ ਹੈ ਠੀਕ ਹੈ ਇਹਦਾ ਕੋਈ ਓਪਨ ਹਾਊਸ ਵੀ ਤੁਸੀਂ ਲਾਉਣ ਜਾ ਰਹੇ ਹੋ ਇਹਨਾਂ ਦੇ ਵਿੱਚੋਂ ਕਿਸੇ ਪ੍ਰੋਪਰਟੀ ਤੇ ਕਿ ਜਾਂ ਵੈਸੇ ਹੀ ਬਿਜ਼ੀ ਹੋ ਐਤਕੀ ਵੀਕਐਂਡ ਤੇ ਨਹੀਂ ਐਤਕੀ ਵੀਕਐਂਡ ਤੇ ਜੀ ਹੋਰ ਬਹੁਤ ਕੰਮ ਹੈ ਪ੍ਰੋਪਰਟੀ ਓਪਨ ਹਾਊਸ ਵਾਸਤੇ ਇਹਨਾਂ ਦਾ ਹਜੇ ਇਸ ਵੀਕ ਨਹੀਂ ਹੈਗਾ ਅਗਲੇ ਵੀਕ ਮੈਂ ਵੀ ਦੇਖਾਂ ਅਗਲੇ ਵੀਕ ਮੈਂ ਵੀ ਦੇਖੂੰਗਾ ਠੀਕ ਹੈ ਸਰ ਹਾਂਜੀ ਰਿਚੀ ਆਪਾਂ ਕਰ ਰਹੇ ਸੀ ਪਹਿਲਾਂ ਜਦੋਂ ਆਫ ਦ ਈਅਰ ਵੀ ਜਿਹੜਾ
13 ਐਕਸਟਰਾ ਕਾਸਟ ਜਿਹੜੇ ਤੁਸੀਂ ਕਹਿੰਦੇ ਵੀ ਆਪਾਂ ਟੂ ਬੀ ਅਵੇਅਰ ਬਿਫੋਰ ਬਾਇੰਗ ਹੈ ਨਾ, ਹਾਂਜੀ ਤੁਸੀਂ ਕਹਿੰਦੇ ਇੱਕ ਕੁਝ ਲਿਸਟ ਤੁਸੀਂ ਬਣਾ ਕੇ ਲੈ ਕੇ ਆਏ ਹੋ ਆਪਣੇ ਕੋਲ, ਇਹ ਚਾਰਟ ਹੈਗਾ ਹਾਂਜੀ, ਤੇ ਬੇਸਿਕਲੀ ਇਹਦੇ ਵਿੱਚ 13 ਕਾਸਟ ਜਿਹੜੀਆਂ ਪੈ ਸਕਦੀਆਂ ਬਾਇਰ ਨੂੰ। ਕਈ ਵਾਰੀ ਬਾਇਰ ਮਾਰਕੀਟ ਹੁੰਦਾ, ਸ਼ਾਪਿੰਗ ਕਰ ਰਿਹਾ ਹੁੰਦਾ ਘਰਾਂ ਦੀ, ਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਕਿਹੜੀ ਕਾਸਟ ਸਾਨੂੰ ਬਿਫੋਰ ਕਲੋਜ਼ਿੰਗ, ਡਿਊਰਿੰਗ ਕਲੋਜ਼ਿੰਗ, ਆਫਟਰ ਕਲੋਜ਼ਿੰਗ ਪੈ ਸਕਦੀ ਹੈ। ਤੇ ਆਪਣੇ ਕੋਲ ਉਹਦੀ ਲਿਸਟ ਆਪਾਂ ਬਣਾ ਕੇ ਲਾਏ ਆ। ਚਲੋ ਸਾਰੇ 13 ਤਾਂ ਨਹੀਂ, ਪਰ ਕੁਝ ਪੁਆਇੰਟਸ ਐਸੇ ਜਿਹੜੇ ਮੋਟੇ ਆਪਾਂ ਡਿਸਕਸ ਕਰਾਂਗੇ। ਹਾਂਜੀ, ਇੱਕ ਵਾਰ ਫਿਰ ਦੁਬਾਰਾ ਦਿਖਾ ਦਿਓ ਜੀ ਕੈਮਰਾ ਅੱਗੇ ਕਰਕੇ। ਹਾਂਜੀ ਹਾਂਜੀ, ਠੀਕ ਹੈ। ਆਪਾਂ ਇਹਦੇ ਵਿੱਚੋਂ ਮੈਂ ਜ਼ਰੂਰ ਚਾਹੂੰਗਾ ਵੀ ਸਭ ਤੋਂ ਪਹਿਲਾਂ ਜਿਹੜਾ ਮੇਨ ਹੈਗਾ ਜੀ 13 ਨੇ, ਵੈਸੇ 13 ਡਿਸਕਸ ਕਰਨ ਲੱਗੇ ਤਾਂ ਕਾਫੀ ਲੰਬਾ ਟਾਈਮ ਲੱਗ ਜਾਣਾ ਆਪਣਾ। ਪ੍ਰੋਪਰਟੀ ਟੈਕਸ, ਹਾਂਜੀ, ਪ੍ਰੋਪਰਟੀ ਟੈਕਸ ਇੱਕ ਮੇਨ ਮੁੱਦਾ ਹੁੰਦਾ ਜੀ ਜਦੋਂ ਆਪਣਾ ਆਪਾਂ ਸੇਲ ਪਰਚੇਜ ਕਰਦੇ ਹਾਂ, ਅਤੇ ਉਹਦੇ ਬਾਰੇ ਕਰੋ ਗੱਲ। ਹਾਂਜੀ, ਪਤਾ ਕੀ ਹੁੰਦਾ, ਜਦ ਆਪਾਂ ਘਰ ਲੈ ਰਹੇ ਹਾਂ ਅਤੇ ਲੋਇਰ ਜਿਹੜਾ ਕਲੋਜ਼ਿੰਗ ਕਰਦਾ ਉਹਦੇ ਹੱਥ 'ਚ ਹੁੰਦੀ ਹੈ ਐਡਜਸਟਮੈਂਟਸ ਕਰਨੀਆਂ ਜੀ। ਹੁਣ ਕਈ ਵਾਰੀ ਕੀ ਹੁੰਦਾ ਕਿ ਅੱਜ ਕੱਲ੍ਹ ਜਿਹੜਾ ਟਾਈਮ ਚੱਲ ਰਿਹਾ, ਜੋ ਸਪਤੰਬਰ ਅਕਤੂਬਰ ਦਾ ਟਾਈਮ ਹੈ, ਸਾਰੇ ਲੋਕਾਂ ਨੇ ਨੋਰਮਲੀ ਪ੍ਰੋਪਰਟੀ ਟੈਕਸ ਪੇ ਆਫ ਕੀਤਾ ਹੁੰਦਾ ਫੋਰ ਦਾ ਹੋਲ ਈਅਰ। ਹੁਣ ਅਕਤੂਬਰ 1st ਦੀ ਕਲੋਜ਼ਿੰਗ ਹੈ, ਠੀਕ ਹੈ, 3 ਮਹੀਨੇ ਦਾ ਤੁਹਾਡੇ ਕੋਲ ਪੋਜੈਸ਼ਨ ਆਉਣਾ, ਠੀਕ ਹੈ ਨਾ, ਬਾਇਰ ਕੋਲ ਉਹ ਜਿਹੜਾ 3 ਮਹੀਨੇ ਦਾ ਪ੍ਰੋਪਰਟੀ ਟੈਕਸ ਹੈ ਤੁਹਾਡੇ ਉੱਪਰ ਡਿਊ ਆ ਜਾਂਦਾ। ਓਕੇ, ਠੀਕ ਹੈ। ਹੁਣ ਅਗਰ 6,000 ਪ੍ਰੋਪਰਟੀ ਟੈਕਸ ਸੀ ਕਿਸੇ ਘਰ ਦਾ, ਹੁਣ 3 ਮਹੀਨੇ $1,500 ਤੁਹਾਡਾ ਪ੍ਰੋਪਰਟੀ ਟੈਕਸ ਪੈਣਾ, ਉਹ ਜਿਹੜੀ ਕਾਸਟ ਹੈ ਤੁਹਾਡੇ ਲੋਇਰ ਨੇ ਤੁਹਾਡੇ ਉੱਪਰ ਚਾਰਜ ਕਰਨੀ ਦਾ ਟਾਈਮ ਆਫ ਕਲੋਜ਼ਿੰਗ। ਓਕੇ, ਅਤੇ ਅਗਰ ਤੁਸੀਂ ਬਾਇਰ ਹੋ, ਜਿਵੇਂ 5% ਵਾਲੇ ਹੋ ਜਾਂ 10%, ਤੁਹਾਡੇ ਕੋਲ ਫੰਡ ਬਹੁਤ ਲਿਮਿਟਡ ਹੈ, ਐਕਸਟਰਾ 1500 ਜਦ ਤੁਹਾਡੇ ਉੱਥੇ ਐਟ ਦਾ ਟਾਈਮ ਆਫ ਕਲੋਜ਼ਿੰਗ ਆ ਗਿਆ, ਅਗਰ ਤੁਹਾਡੇ ਕੋਲ ਸਪੇਅਰ ਨਹੀਂ ਹੈਗਾ ਤਾਂ ਫਿਰ ਕਲੋਜ਼ਿੰਗ ਨਹੀਂ ਹੋ ਸਕਦੀ। ਸ਼ਾਰਟ ਫੰਡਸ ਭਾਵੇਂ $1 ਦਾ ਵੀ ਹੋਵੇ, ਕਲੋਜ਼ਿੰਗ ਨਹੀਂ ਹੋ ਪਾਉਂਦੀ। ਸੋ ਹਮੇਸ਼ਾ ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਕਈ ਵਾਰੀ ਧਿਆਨ ਦੇਣ ਵਾਲੀਆਂ, ਕਿ ਤੁਹਾਡੇ ਕੋਲ ਫੰਡਸ ਇਨਾ ਫੋਨ, ਅਤੇ ਜਿੱਦਾਂ ਆਪਾਂ ਪ੍ਰੋਪਰਟੀ ਟੈਕਸ ਡਿਸਕਸ ਕਰ ਰਹੇ ਹਾਂ, ਇਹ ਆਮ ਚੀਜ਼ ਹੈ। ਕਈ ਵਾਰੀ ਯੂਟੀਲਿਟੀਜ਼ ਦੇ ਵੀ ਟੈਕਸ ਨਾਲ ਆ ਜਾਂਦੇ ਹੈ, ਉਹਨਾਂ ਦੀ ਕਾਸਟ ਵੀ ਨਾਲ ਆ ਜਾਂਦੀ ਹੈ, ਹੋਰ ਵਧੇਰੇ ਕਾਸਟ ਮਿਸਲੇਨੀਅਸ ਆ ਜਾਂਦੀਆਂ, ਮੇਨਟੇਨੈਂਸ ਫੀਸ ਹੁੰਦੀ ਹੈ ਜਿਵੇਂ, ਉਹ ਨਾਲ ਆ ਜਾਂਦੀ ਹੈ। ਅਤੇ ਲੋਇਰ ਜਿਹੜਾ ਤੁਹਾਨੂੰ ਡੇ 1 ਨਹੀਂ ਦੱਸ ਸਕਦਾ, ਲੋਇਰ ਕੋਲ ਜਦੋਂ ਐਡਜਸਟਮੈਂਟਸ ਆਉਂਦੀ ਹੈ ਸੈਲਰਸ ਦੇ ਲੋਇਰ ਵੱਲੋਂ, ਤਦੇ ਉਹ ਤੁਹਾਡੇ ਸਾਹਮਣੇ ਪ੍ਰੈਜੈਂਟ ਕਰ ਸਕਦਾ ਹੈ। ਨੋਰਮਲੀ ਉਹ ਕਲੋਜ਼ਿੰਗ ਤੋਂ 2 ਦਿਨ ਪਹਿਲੇ ਪ੍ਰੈਜੈਂਟ ਕਰਦੇ ਹੈ। ਓਕੇ, ਅਤੇ ਐਟ ਦੈਟ ਟਾਈਮ ਤੁਹਾਡੇ ਕੋਲ ਫੰਡਸ ਇਨਾਫ ਹੋਣੇ ਚਾਹੀਦੇ। ਸੋ ਆਪਾਂ ਬਹੁਤ ਇੰਪੋਰਟੈਂਟ ਪੁਆਇੰਟ ਹੈ ਜਿਹੜਾ ਅਸੀਂ ਮਾਰਕਆਊਟ ਕੀਤਾ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਜੇ ਆਪਣਾ ਹੁਣ ਕਲਾਇੰਟ ਹੈ, ਕਲਾਇੰਟ ਪਹਿਲਾਂ ਆ ਕੇ ਬਹਿ ਕੇ ਡਿਸਕਸ ਕਰਦਾ ਜਾਂ ਜਿਹੜਾ ਰੈਲਟਰ ਹੈ ਉਹਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਇਹ ਜਿਹੜੇ ਚੀਜ਼ਾਂ ਨੇ ਉਹਨੂੰ ਪਹਿਲਾਂ ਧਿਆਨ ਵਿੱਚ ਉਹਦੇ ਲਿਆਂਦਾ ਜਾਵੇ। ਬਿਲਕੁਲ, ਜ਼ਿੰਮੇਵਾਰੀ ਤਾਂ ਹੁੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਡਿਸਕਸ਼ਨ 'ਚ ਹੁੰਦੀਆਂ, ਰਾਈਟ, ਕਈ ਵਾਰੀ ਚੀਜ਼ਾਂ ਮਿਸ ਆਊਟ ਹੋ ਜਾਂਦੀਆਂ। ਅਗਰ ਤਾਂ ਸਮਾਰਟ ਏਜੰਟ ਹੈ ਅਤੇ ਕਲਾਇੰਟ ਹੈ ਤਾਂ ਓਬਵੀਅਸਲੀ ਇਹ ਚੀਜ਼ਾਂ ਪਹਿਲੇ ਡਿਸਕਸ ਹੋਣਗੀਆਂ, ਪਰ ਜਿਵੇਂ ਕੋਈ ਕਹਿਣ ਦਾ ਉੱਕਾ ਸੁੱਕਾ 1.5-2% ਤੁਸੀਂ ਐਕਸਟਰਾ ਰੱਖ ਲਓ ਕਲੋਜ਼ਿੰਗ ਲਈ, ਅਤੇ ਪਰ ਕਈ ਵਾਰੀ 2% ਵੀ ਆਪਾਂ ਮਾਰਕ ਲੈ ਕੇ ਚੱਲੀਏ ਤਾਂ ਵੀ ਉਸ ਤੋਂ ਵੱਧ ਵੀ ਕੋਸਟ ਆ ਜਾਂਦੀ ਹੈ। ਓਕੇ, ਹਾਂਜੀ, ਠੀਕ ਹੈ। ਫਿਰ ਇਹਦਾ ਹੱਲ ਕੀ, ਤੁਸੀਂ ਕੀ ਕਹਿਣਾ ਚਾਹੋਗੇ ਸਰੋਤਿਆਂ ਨੂੰ ਵੀ ਇਹਦਾ ਐਕਚੁਅਲੀ ਜਿਹੜਾ ਹੱਲ ਕੀ ਹੋ ਸਕਦਾ ਫਿਰ ਇਸ ਚੀਜ਼ ਦਾ? ਦੇਖੋ, ਹੱਲ ਤਾਂ ਇਹੀ ਹੈ ਕਿ ਜਿੰਨੀ ਅਵੇਅਰਨੈਸ ਤੁਸੀਂ ਬਾਇਰ ਹੋ, ਬਾਇਰ ਅਗਰ ਕਿਸੇ ਰੀਅਲਟਰ ਨਾਲ ਨਹੀਂ ਸਾਈਨ ਅਪ ਹੈਗੇ ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੈ, ਠੀਕ ਹੈ ਨਾ। ਫਿਰ ਆਪਣੇ ਲੈਵਲ 'ਤੇ ਅਗਰ ਤੁਸੀਂ ਸਟੱਡੀ ਕਰ ਰਹੇ ਹੋ, ਘਰ ਓਪਨ ਹਾਊਸ 'ਤੇ ਵਿਜ਼ਿਟ ਕਰ ਰਹੇ ਹੋ, ਅਤੇ ਪੂਰੀ ਰਿਸਰਚ ਕਰੋ ਮਾਰਕੀਟ ਦੀ। ਇਸ ਲਈ ਆਪਾਂ ਰਿਪੋਰਟ ਲੈ ਆਏ, ਐਟਲੀਸਟ ਕਿਸੇ ਨੂੰ ਚਾਹੀਦੀ ਆਪਾਂ ਰਿਪੋਰਟ ਤੁਹਾਨੂੰ ਈਮੇਲ ਜਾਂ ਮੇਲ ਕਰ ਸਕਦੇ ਹਾਂ, ਪਰ ਐਟਲੀਸਟ ਤੁਹਾਡੀ ਆਪਣੀ ਨੌਲੇਜ ਪੂਰੀ ਹੋਣੀ ਚਾਹੀਦੀ ਹੈ। ਪਰ ਜਦੋਂ ਤੁਸੀਂ ਰੀਅਲਟਰ ਨਾਲ ਸਾਈਨ ਅਪ ਕਰ ਲਿਆ, ਉਹ ਫਿਰ ਓਬਲੀਗੇਟਡ ਹੋ ਜਾਂਦਾ ਤੁਹਾਡੇ ਤੁਹਾਡੇ ਮਤਲਬ ਤੁਹਾਡੇ ਲਈ ਕੰਮ ਕਰਨ ਲਈ, ਤੁਹਾਡਾ ਮਨੀ ਦੀ ਜਿਹੜੀ ਹੁੰਦੀ ਹੈ ਉਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਸਹੀ ਥਾਂ 'ਤੇ ਸਹੀ ਤਰੀਕੇ ਨਾਲ ਇਨਵੈਸਟ ਕਰਾਉਣਾ ਜੀ। ਅਤੇ ਉਦੋਂ ਤੱਕ ਜਦ ਇਕੱਲੇ ਹੋ ਤਾਂ ਆਪ ਜ਼ਿੰਮੇਵਾਰੀ ਲਓ, ਅਗਰ ਰੀਅਲਟਰ ਹੈਗਾ ਫਿਰ ਰੀਅਲਟਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਜੀ। ਬਿਲਕੁਲ, ਪਰ ਪੈਸੇ ਤਾਂ ਫਿਰ ਵੀ ਕਲਾਇੰਟ ਨੇ ਦੇਣੇ ਆ। ਹਾਂਜੀ, ਬਿਲਕੁਲ ਸਹੀ ਹੈ, ਠੀਕ ਹੈ। ਦੂਜਾ ਹੈਗਾ ਪੁਆਇੰਟ ਜਿਹੜਾ ਮੋਰਗੇਜ ਲੋਨ ਇੰਸ਼ੋਰੈਂਸ, ਕਮਲ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ। ਮੋਰਗੇਜ ਲੋਨ ਇੰਸ਼ੋਰੈਂਸ ਇਹ ਤਾਂ ਹੋ ਗਈ ਇਹਦੀ, ਤਾਂ ਪਰ ਇਹਨੂੰ ਵੈਸੇ ਉਹਦਾ ਆਪਾਂ ਜਨੈਰਿਕ ਦਾ ਕੀ ਟਰਮ ਯੂਜ਼ ਕਰਦੇ ਹਾਂ ਇਹਦੀ ਆਪਾਂ? ਹਾਂਜੀ, ਇਹ CMHC ਫੀਸ ਕਹਿ ਲਓ, ਮੋਰਗੇਜ ਲੋਨ ਇੰਸ਼ੋਰੈਂਸ ਕਹਿ ਲਓ, ਇਹਦੀ ਲੋੜ ਇਸ ਵੇਲੇ ਪੈਂਦੀ ਹੈ ਜਦੋਂ ਮੋਰਗੇਜ ਇਨਫ ਐਕਵਿਟੀ ਨਹੀਂ ਹੁੰਦੀ ਮੋਰਗੇਜ ਦੇ ਵਿੱਚ, ਜਦੋਂ ਅਸੀਂ ਮੋਰਗੇਜ ਕਰਾਉਂਦੇ ਹਾਂ ਪ੍ਰੋਪਰਟੀ ਦੇ ਵਿੱਚ, ਐਕਵਿਟੀ ਨਹੀਂ ਹੁੰਦੀ। ਐਕਵਿਟੀ ਕਿੰਨੀ ਹੋਣੀ ਚਾਹੀਦੀ ਹੈ? 20%। ਜਦੋਂ ਅਸੀਂ 20% ਡਾਊਨ ਕਰਦੇ ਹਾਂ ਅਤੇ ਉਸ ਵੇਲੇ CMHC ਫੀਸ ਔਰ ਮੋਰਗੇਜ ਲੋਨ ਇੰਸ਼ੋਰੈਂਸ ਆਊਟ ਆਫ ਦਾ ਕੁਸ਼ਚਨ ਹੋ ਜਾਂਦੀ ਹੈ, ਉਹਦੀ ਲੋੜ ਨਹੀਂ ਪੈਂਦੀ ਕਿਉਂਕਿ ਐਕਵਿਟੀ ਇਨਫ ਹੈ। ਤੇ ਜੇ ਐਕਵਿਟੀ 20% ਤੋਂ ਘੱਟ ਪਾ ਰਹੇ ਹੋ, ਤੁਸੀਂ ਜਦੋਂ ਡਾਊਨ ਪੇਮੈਂਟ ਕਰ ਰਹੇ ਹੋ 20% ਤੋਂ ਘੱਟ ਕਰ ਰਹੇ ਹੋ, ਫਿਰ ਮੋਰਗੇਜ ਲੋਨ ਇੰਸ਼ੋਰੈਂਸ ਕਰਵਾਉਣੀ ਪੈਂਦੀ ਹੈ ਜਾਂ ਫਿਰ ਆਟੋਮੈਟਿਕਲੀ ਬੈਂਕ ਕਰਦਾ ਹੈ, ਉਹ ਐਪਲੀਕੇਬਲ ਹੋ ਜਾਂਦਾ ਹੈ। ਕੀ ਆ ਮੇਰਾ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਇਹ ਕਲੀਅਰ ਹੋ ਵੀ ਹੁੰਦੇ ਕੀ ਆ ਇਹ?
ਇੰਸ਼ੋਰੈਂਸ ਵਾਸਤੇ ਹੁੰਦਾ ਹੈ ਜਸਟ ਇਨ ਕੇਸ ਡਿਫਾਲਟ ਹੋ ਜੇ ਓਕੇ ਮੋਰਗੇਜ ਇੰਸ਼ੋਰੈਂਸ ਹੁੰਦੀ ਹੈ ਕੈਨੇਡੀਅਨ ਜਿਵੇਂ CMHC ਹੈਗੀ ਆ ਅਤੇ ਇੰਸ਼ੋਰੈਂਸ ਸਿਰਫ ਮੋਰਗੇਜ ਨੂੰ ਸਿਕਿਓਰ ਕਰਨ ਵਾਸਤੇ ਹੈ ਇੰਸ਼ੋਰੈਂਸ ਜਿਹੜੀ ਕਿ 2.8% ਤੋਂ ਲੈ ਕੇ 4% ਤੱਕ ਜਾ ਸਕਦੀ ਹੈ ਮਤਲਬ ਕਹਿਣ ਦਾ ਭਾਵ ਵੀ ਜਿਹੜਾ ਲੈਂਡਰ ਆ ਉਹ ਜਿਹੜਾ ਪੈਸਾ ਦੇ ਰਿਹਾ ਉਹ ਆਪਦੇ ਪੈਸੇ ਨੂੰ ਇਨਸ਼ੋਰਡ ਕਰਵਾ ਰਿਹਾ ਬਿਲਕੁਲ ਹਾਂਜੀ ਮਤਲਬ ਉਸ ਪਰ ਉਹਦਾ ਜਿਹੜਾ ਖਰਚਾ ਉਹ ਕਲਾਇੰਟ ਪੇ ਕਰ ਰਿਹਾ ਉਹ ਕਲਾਇੰਟ ਪੇ ਕਰ ਰਿਹਾ ਹਾਂਜੀ ਬੈਂਕ ਹੈ ਚਾਹੇ ਕੋਈ ਪ੍ਰਾਈਵੇਟ ਲੈਂਡਰ ਹੈ ਉਹ ਆਪਦੀ ਜਿਹੜੀ ਉਹ CHMC ਆ ਜਿਹੜੇ ਆਪਣੇ ਜਿੰਨੇ ਰਜਿਸਟਰਡ ਹੈਗੇ ਨੇ ਜਿਹੜੇ ਬੰਦੇ ਉਹ ਉੱਥੋਂ ਇੰਸ਼ੋਰੈਂਸ ਲੈਂਦੇ ਨੇ ਆਪਦਾ ਪੈਸਾ ਪ੍ਰੋਟੈਕਟ ਕਰਦੇ ਨੇ ਰੱਬ ਨਾ ਕਰੇ ਕੱਲ੍ਹ ਨੂੰ ਕਲਾਇੰਟ ਡਿਫਾਲਟ ਹੋ ਜਾਂਦਾ ਤਾਂ ਉਹਨਾਂ ਦਾ ਜਿਹੜਾ ਪੈਸਾ ਉਹ ਸਿਕਿਓਰ ਹੈ ਬਿਲਕੁਲ ਬਿਲਕੁਲ ਇਹੀ ਮਤਲਬ ਹੋਇਆ ਤਾਂ ਬੈਂਕ ਆਪਣਾ ਪੈਸਾ ਸਿਕਿਓਰ ਕਰ ਰਿਹਾ ਤਾਂ ਤੁਹਾਡੇ ਉੱਪਰ ਉਹਦਾ ਪੈਨਲਟੀ ਪਾ ਰਿਹਾ ਸਿੰਪਲ ਲੈਂਗੁਏਜ ਤੇ ਇੱਕ ਹੋਰ ਜਿਹੇ ਐਡ ਕਰਨ ਵਾਲੀ ਆ ਹੈਗੀ ਕਿ ਨੋਰਮਲੀ ਆਪਾਂ ਮੈਜੋਰਟੀ ਇਹੀ ਕਹਿ ਦੇਵਾਂਗੇ ਕਿ 20% ਤੇ ਜਾ ਕੇ CMSE ਨਹੀਂ ਪੈਂਦੀ ਆਹੀ ਮਾਰਕੀਟ ਚੱਲਦਾ ਆਹੀ ਸਾਰੇ ਕਹਿੰਦੇ ਹਨ ਪਰ ਅੱਗੇ ਕਈ ਵਾਰੀ ਕੀ ਹੁੰਦਾ ਕੋਈ ਸੈਲਫ ਇੰਪਲੋਇਡ ਬੰਦਾ ਆਉਂਦਾ ਰਾਈਟ ਅਤੇ ਸੈਲਫ ਇੰਪਲੋਇਡ ਦੀ ਫੁੱਲ ਟਾਈਮ ਜੋਬ ਨਹੀਂ ਹੁੰਦੀ ਪਰ ਕੁਛ ਇਹਦੀ ਸਟੇਟਿਡ ਇਨਕਮ ਜਾਂ ਇੱਦਾਂ ਦੇ ਕੁਛ ਮੋਰਗੇਜ ਦੇ ਹੈਗੇ ਆ ਜਿੱਦਾਂ ਤੁਹਾਨੂੰ ਮੋਰਗੇਜ ਮਿਲ ਜਾਏਗੀ ਪਰ ਉਹਦੇ ਉੱਪਰ ਫਿਰ ਵੀ ਤੁਹਾਨੂੰ CMSE ਪੇ ਕਰਨੀ ਪੈ ਸਕਦੀ ਹੈ 20-35% ਡਾਊਨ ਦੇ ਵਿੱਚ ਅਤੇ ਉਹ ਜੇ ਇਹ ਇੱਕ ਕੋਸਟ ਹੈ ਐਂਡ ਮਿਨਟ 'ਤੇ ਆ ਗਈ ਤੁਹਾਡੇ ਸਾਹਮਣੇ ਸੈਲਫ ਇੰਪਲੋਇਡ ਤੁਸੀਂ ਟਰੱਕ ਚਲਾਉਂਦੇ ਹੋ ਜਾਂ ਟੈਕਸੀ ਚਲਾਉਂਦੇ ਹੋ ਅਤੇ ਹੁਣ ਲਾਸਟ ਮਿੰਟ ਤੁਸੀਂ ਕਿਹਾ ਯਾਰ 1.5% ਮੈਂ ਕਿੱਥੋਂ ਕੱਢਾਂਗਾ ਰਾਈਟ ਮੋਰਗੇਜ ਵੀ ਹੋ ਗਈ ਕਲੋਜ਼ਿੰਗ ਵੀ ਆ ਗਈ ਪਰ ਤੁਹਾਨੂੰ ਹੁਣ ਡਿਊ ਹੋ ਗਿਆ $10,000 ਕਿੱਥੋਂ ਕੱਢੋਗੇ ਅਤੇ ਇਹ ਛੋਟੀਆਂ ਛੋਟੀਆਂ ਗੱਲਾਂ ਇਸ ਲਈ ਆਪਾਂ ਇਹ ਡਿਸਕਸ ਕਰ ਰਹੇ ਹਾਂ ਕਿ CMSE ਹਾਂਜੀ 20% ਤੋਂ ਉੱਪਰ ਨਹੀਂ ਪੈਂਦੀ ਪਰ ਉਹਦੇ ਉੱਪਰ ਵੀ ਕੰਡੀਸ਼ਨਸ ਹੈ ਵੈਸੇ 35% ਦੇ ਕਹਿੰਦੇ ਕਿ ਜ਼ੀਰੋ ਹੈ 35 ਤੋਂ ਥੱਲੇ ਯੂ ਕੈਨ ਵੀ ਤੁਹਾਨੂੰ ਪੈ ਸਕਦੀ ਹੈ ਐਸ ਲੌਂਗ ਐਸ ਤੁਸੀਂ ਆਪਣੀ ਇਨਕਮ ਰਿਕੁਆਇਰਮੈਂਟਸ ਪੂਰੀਆਂ ਕਰ ਰਹੇ ਹੋ ਜੇ ਤੁਸੀਂ ਵਧੀਆ ਪੇਰੋਲ ਤੇ ਹੈ ਕਿ ਇਨਕਮ ਰਿਕੁਆਇਰਮੈਂਟ ਤੁਹਾਡੀ ਗੁੱਡ ਇਨਫ ਹੈਗੀ ਹੈ ਤੁਹਾਨੂੰ ਇਹਦੇ 'ਚ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਐਸ ਲੌਂਗ ਐਸ 20% ਡਾਊਨ ਕਰ ਰਹੇ ਹੋ ਹੁਣ ਆਪਾਂ ਗੱਲ ਕਰਦੇ ਹਾਂ ਤੀਜਾ ਜਿਹੜਾ ਹੈਗਾ ਪੁਆਇੰਟ ਬ੍ਰੋਕਰ ਫੀ ਹਾਂਜੀ ਮੈਂ ਜੀ ਤੁਹਾਨੂੰ ਪੁੱਛਣਾ ਬ੍ਰੋਕਰ ਫੀ ਕੀ ਹੁੰਦੀ ਹੈ ਜੀ ਬ੍ਰੋਕਰ ਫੀ ਹੁੰਦੀ ਹੈ ਕਿ ਨੋਰਮਲੀ ਕਿਉਂਕਿ ਜ਼ਿਆਦਾਤਰ ਜਿਹੜੀਆਂ ਮੋਰਗੇਜਸ ਹੁੰਦੀਆਂ ਆਪਾਂ ਏ ਲੈਂਡਰਸ ਥਰੂ ਕਰਾਉਂਦੇ ਹਾਂ ਏ ਲੈਂਡਰਸ ਹੁੰਦੇ ਜਿਹੜੇ ਬੈਂਕਸ ਹੁੰਦੇ ਆ ਬੈਂਕਸ ਕੋਲ ਜਾਂਦੇ ਤੁਸੀਂ ਮੋਰਗੇਜ ਲੈਣ ਉਹ ਕੋਈ ਚਾਰਜ ਨਹੀਂ ਕਰਦੇ ਅਗਰ ਚਾਰਜ ਕਰਨਗੇ ਵੀ ਤਾਂ ਸ਼ਾਇਦ ਅਪਰੇਜ਼ਲ ਫੀ ਜਾਂ ਕੋਈ ਐਡਮਿਨਿਸਟ੍ਰੇਟਿਵ ਫੀ ਚਾਰਜ ਕਰਨਗੇ ਛੋਟੀਆਂ ਮੋਟੀਆਂ ਕਈ ਵਾਰੀ ਕੀ ਹੁੰਦਾ ਕਿ ਬੰਦਾ ਜਿਹੜਾ ਏ ਤੋਂ ਨਹੀਂ ਕੁਆਲੀਫਾਈ ਹੋ ਰਿਹਾ ਉਹਨੂੰ ਬੀ ਲੈਂਡਰ ਜਾਂ ਸੀ ਕੋਲ ਜਾਣਾ ਪੈਂਦਾ ਜੀ ਉਸ ਟਾਈਮ 'ਤੇ ਓਬਵੀਅਸਲੀ ਹੁਣ ਜਿਹੜੇ ਬ੍ਰੋਕਰਸ ਹੁੰਦੇ ਆ ਮਾਰਕੀਟ ਵਿੱਚ ਉਹਨਾਂ ਦਾ ਨੈਟਵਰਕ ਬਹੁਤ ਵੱਡਾ ਹੁੰਦਾ ਬੀ ਲੈਂਡਰਸ ਦਾ ਸੀ ਲੈਂਡਰਸ ਦਾ ਅਤੇ ਉਹਦੇ ਵਿੱਚ ਕਰਕੇ ਬ੍ਰੋਕਰਸ ਨੂੰ ਉਸ ਟਾਈਮ 'ਤੇ ਬ੍ਰੋਕਰ ਕਲਾਇੰਟ ਤੋਂ ਚਾਰਜ ਕਰਦਾ ਅਤੇ ਪਿੱਛੇ ਉਹਨਾਂ ਤੋਂ ਲੋਨ ਦਵਾਉਂਦਾ ਅਤੇ ਸੋ ਬ੍ਰੋਕਰ ਫੀ ਦਾ ਕੋਈ ਸੈੱਟ ਨੰਬਰ ਨਹੀਂ ਹੈ ਮਾਰਕੀਟ ਜਾਂ ਆਪਾਂ ਸੈੱਟ ਪਰਸੈਂਟ ਨਹੀਂ ਕਹਿ ਸਕਦੇ ਐਸ ਲੋ ਐਸ $100 ਵੀ ਹੋ ਸਕਦੀ ਹੈ ਐਸ ਲੋ ਐਸ ਐਸ ਹਾਈ ਐਸ ਕੁਛ ਵੀ ਹੋ ਸਕਦੀ ਹੈ ਪਰ ਇਹ ਜਿਹੜੀਆਂ ਚੀਜ਼ਾਂ ਅੱਗੇ ਨਾ ਆ ਜਾਂਦੀਆਂ ਕਿ ਤੁਸੀਂ ਆਪਣਾ ਹੋਮਵਰਕ ਪਹਿਲੇ ਕੀਤਾ ਮੋਰਗੇਜ ਦਾ ਹੋਮਵਰਕ ਮੋਰਗੇਜ ਬਹੁਤ ਕ੍ਰਿਟੀਕਲ ਹੈ ਹੁਣ ਜਿਵੇਂ ਆਪਾਂ ਉੱਧਰ ਗੱਲ ਕਰ ਰਹੇ ਸੀ CMSE ਦੀ ਕਈਆਂ ਮੋਰਗੇਜ ਬ੍ਰੋਕਰਸ ਇੱਦਾਂ ਕਰਦੇ ਕਿ 10% ਤੁਸੀਂ ਆਪਣਾ ਪਾ ਦਿਉ 10% ਉਹ 12 ਲੈ ਦੇਣਗੇ ਓਕੇ ਉਦੋਂ ਤੁਹਾਡੀ CMSE ਫੀ ਤਾਂ ਬਚ ਗਈ ਪਰ ਇੱਧਰੋਂ ਤੁਹਾਡੀ ਬ੍ਰੋਕਰ ਫੀ ਜਾਂ ਪਲੱਸ ਉਹਦੇ ਲੈਂਡਰ ਫੀ ਬਹੁਤ ਆ ਜਾਂਦੀ ਸਾਹਮਣੇ ਓਕੇ ਉਹ ਕੈਲਕੂਲੇਸ਼ਨ ਕਰਨ ਲੱਗਿਆ ਤੁਹਾਡੀ ਅਗਰ ਕੈਲਕੂਲੇਸ਼ਨ ਫਿੱਟ ਪੈਂਦੀ ਹੈ ਤੁਸੀਂ ਅੱਗੇ ਵੱਧਦੇ ਹੋ ਨਹੀਂ ਪੈਂਦੀ ਨਹੀਂ ਵੱਧਦੇ ਪਰ ਕਈ ਵਾਰ ਕੀ ਹੁੰਦਾ ਕਿ ਬੰਦਾ ਡੀਲ ਨੂੰ ਤਾਂ ਫਰਮ ਕਰ ਦਿੰਦਾ ਪਰ ਕਲੋਜ਼ਿੰਗ ਟਾਈਮ 'ਤੇ ਸਾਰੀਆਂ ਚੀਜ਼ਾਂ ਖੁੱਲਦੀਆਂ ਉਸ ਟਾਈਮ 'ਤੇ ਫਿਰ ਥੋੜ੍ਹਾ ਰਿਸਕ ਵੱਧ ਜਾਂਦਾ ਅਤੇ ਸਮਾਰਟਲੀ ਅਗਰ ਧਿਆਨ ਨਾਲ ਕੰਮ ਕੀਤਾ ਜਾਵੇ ਫਿਰ ਠੀਕ ਠਾਕ ਸਟ੍ਰੈਸ ਫ੍ਰੀ ਕਲੋਜ਼ਿੰਗ ਹੋ ਜਾਂਦੀ ਹੈ ਜੀ ਬਿਲਕੁਲ ਹੁਣ ਜੀ ਲੈਣਾ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਅਤੇ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਇਹ ਜਿਹੜੇ ਚੱਲ ਰਹੇ 13 ਐਕਸਟਰਾ ਕੋਸਟ ਜਿਹੜੇ ਪੁਆਇੰਟ ਹੈਗੇ ਨੇ ਰਿਚੀ ਅਤੇ ਕੰਮ ਲੈ ਕੇ ਆਏ ਨੇ ਅਤੇ ਜਿਹਨਾਂ ਦੀ ਕਿ ਸਾਨੂੰ ਅਵੇਅਰ ਹੋਣ ਦੀ ਲੋੜ ਹੈ ਜਿਹੜੇ ਲਾਸਟ ਮਿੰਟ ਦੇ ਜਿਹੜੇ ਖਰਚੇ ਪੈ ਜਾਂਦੇ ਨੇ ਜਿਹੜੇ ਕਿ ਅਣਕਿਆਸੇ ਹੁੰਦੇ ਨੇ ਕਈ ਵਾਰ ਆਪਾਂ ਉਹਨਾਂ ਬਾਰੇ ਆਪਾਂ ਨੂੰ ਇਹ ਵੀ ਨਹੀਂ ਹੁੰਦਾ ਕਿ ਹੋ ਵੀ ਸਕਦੇ ਨੇ ਅਤੇ ਉਹਨਾਂ ਦੀ ਆਪਾਂ ਚਰਚਾ ਜਿਹੜੀ ਇਸੇ ਤਰ੍ਹਾਂ ਜਾਰੀ ਰੱਖਾਂਗੇ ਜੀ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਵਾਪਸ ਆਉਂਦੇ ਹਾਂ ਅਤੇ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹਿਣਾ ਜੀ।